नाभा दे विच जमीन दे लालच दे विच एक कलयुगी बेटे ने अपने ही पिता दा बेरहमी दे नाल कतल कर दिता। शराब दे नशे दे विच इस नौजवान दे वल्लों अपने पिता दे उपर हमला कीता गया ते बालियां दे नाल उना दे सिर दे विच ताबड़तोड़ हमले किए गए जिदे चलते कुछ ही देर दे विच उना दी मौत हो गई। पूरा मामला नाभा दे पिंड रामगढ़ दा है जिथे हाकम सिंह नाम दे नौजवान ने अपने 95 साल दे बजुर्ग पिता नूं मौत दे घाट उतार दिता, बालियां दे नाल हमला कीता। जदों परिवार उन्हां नूं हस्पताल लैके गया तां डॉक्टरां ने मृतक ऐलान दिता। परिवारक मैंबरां दे मुताबक इह बेटा अपने पिता दे कोलों मकान अपने नाम लवाउणा चाहुंदा सी अते जमीन दा झगड़ा सी जिहदे चलदे अक्सर कलेश रहिंदा सी अते बीती रात नशे दे विच धुत हो के इस दे वल्लों इस घटना नूं अंजाम दिता गया, जिसके बाद पुलिस दे वल्लों मुलजम दी भाल कीती जा रही है। ਜਿਨ੍ਹਾਂ ਦਾ ਕਤਲ ਹੋਇਆ ਜੀ ਉਹ ਕੌਣ ਸੀਗੇ ਆਪਣੇ? ਮੇਰੇ ਪਿਤਾ ਜੀ। ਤੇ ਜਿਨ੍ਹਾਂ ਨੇ ਕਤਲ ਕੀਤਾ ਜੀ? ਉਹ ਭਰਾ ਨੇ। ਭਰਾ ਸੀਗਾ ਜੀ? ਛੋਟਾ ਜੀ ਥੋਤੋਂ? ਮੇਰੇ ਤੋਂ ਛੋਟਾ। ਕਿੰਨੀ ਕੁ ਉਮਰ ਹੋਊਗੀ ਜੀ? ਉਮਰ 50 ਸਾਲ ਤੇ 55 ਤੇ ਰੱਖੋ। ਠੀਕ ਹੈ ਜੀ। ਤੇ ਬਜ਼ੁਰਗਾਂ ਦੀ ਕਿੰਨੀ ਕੁ ਉਮਰ ਸੀਗੀ ਜੀ? ਬਜ਼ੁਰਗਾਂ ਦੀ 100 ਦੇ ਲਵੇ 95 ਦੇ। ਠੀਕ ਹੈ ਜੀ। ਗੱਲ ਕੀ ਹੋਈ ਹੈ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ, ਕੀ ਕਾਰਨ? ਕੋਈ ਪਤਾ ਨਹੀਂ, ਇਹਦੇ ਬਾਰੇ ਗਵਾਂਢੀ ਦੱਸਣਗੇ, ਫੋਨ ਇਹਨਾਂ ਨੇ ਕਰਿਆ ਸਾਨੂੰ, ਉੱਧਰ ਅਸੀਂ ਆ ਕੇ ਤਾਂ ਚੱਕਿਆ। ਠੀਕ ਹੈ ਜੀ। ਉਰੇ ਤੁਸੀਂ ਰੋਟੀ ਪਾਣੀ ਪਤਾ ਲੱਗਿਆ ਕਿ ਦੇ ਕੇ ਗਏ ਹੋ, ਕਿ ਉਦੋਂ ਕਿੱਦਾਂ ਦੇ ਹਾਲਾਤ ਸੀਗੇ ਜਦੋਂ ਇਹਨਾਂ ਰੋਟੀ ਦੇ? ਹਾਲਾਤ ਨਹੀਂ ਸੀ, ਕੁਝ ਨਹੀਂ ਸੀ। ਉੱਤੇ ਬਾਪੂ ਪਿਆ ਦੀ ਇੱਥੇ ਬੈਠਾ ਬੀੜੀ ਪੀਂਦਾ ਸੀ। ਠੀਕ ਹੈ ਜੀ। ਉਹ ਤੋਂ ਬਾਅਦ ਮੈਂ ਰੋਟੀ ਰੱਖ ਕੇ ਕੁਰਸੀ 'ਤੇ ਲੰਘ ਗਿਆ ਆਪਦੇ ਕੰਮ ਤੋਂ। ਠੀਕ ਹੈ। ਪਿੰਡ ਤੋਂ ਉਹ ਤੋਂ ਬਾਅਦ ਆ ਕੇ ਨਹਾਤਾ ਮੈਂ ਜੀ, ਮੈਂ ਆਪਣੀ ਰੋਟੀ ਖਾਣੀ ਸੀ ਜਦ ਮੇਰੇ ਫੋਨ ਵੱਗ ਗਿਆ। ਠੀਕ ਹੈ। ਉਰੇ ਆ ਕੇ ਦੇਖਿਆ ਕੀ ਹਾਲਾਤ ਸੀਗੇ ਉਦੋਂ? ਉਰੇ ਮੈਂ ਨਹੀਂ ਆਇਆ ਹੈਗਾ। ਹਾਂ ਜੀ। ਮੇਰੇ ਬੱਚੇ ਖੜੇ ਦੇਖਣ, ਜਿਵੇਂ ਮੁੰਡਾ ਖੜਾ ਉਹ ਆਏ ਭੱਜੇ ਭੱਜੇ, ਉਹਨਾਂ ਨੇ ਦੇਖਿਆ ਕੰਮ ਖਰਾਬ ਆ, ਉਹ ਗੱਡੀ ਵਾਲੇ ਨੂੰ ਕਿਹਾ, ਗੱਡੀ 'ਚ ਪਾ ਕੇ ਲੈ ਗਏ ਭਾਰ ਤੋਂ ਕੁੰਦਰੇ ਦੇ। ਠੀਕ ਹੈ ਜੀ। ਕੁੰਦਰੇ ਦੇ ਹੁਣ ਗਏ, ਉਹਨੇ ਜਵਾਬ ਦੇ ਤਾ, ਹਸਪਤਾਲ ਚਲ ਗਏ, ਉਹਨਾਂ ਨੇ ਚੈੱਕ ਕਰਕੇ ਉਹਨਾਂ ਨੇ ਜਵਾਬ ਦੇ ਤਾ, ਭਰੀ ਲਿਆ। ਸਾਨੂੰ 1:30 ਵਜੇ ਇਨਫੋਰਮੇਸ਼ਨ ਆਈ ਸੀ ਕਿ ਜਿਹੜਾ ਹਾਕਮ ਸਿੰਘ ਆ ਉਹਨੇ ਆਪਣੇ ਬਾਪ ਦੇ ਸਿਰ 'ਚ ਬਾਲਾ ਮਾਰ ਕੇ ਆ ਜਿਹੜਾ ਕਤਲ ਕਰ ਦਿੱਤਾ, ਅਤੇ ਅਸੀਂ ਮੌਕੇ 'ਤੇ ਗਏ ਸੀ। ਮੌਕੇ 'ਤੇ ਜਿਹੜਾ ਬਾਲਾ ਟੁੱਟਿਆ ਹੋਇਆ ਉਹ ਵੀ ਅਸੀਂ ਰਿਕਵਰ ਕਰ ਲਿਆ। ਜਿਹੜਾ ਇਹ ਹਾਕਮ ਸਿੰਘ ਹੈ, 50 ਸਾਲ ਦਾ ਹੈ, ਜਿਹਨੇ ਆਪਣੇ ਬਾਪ ਦੇ ਸਿਰ 'ਚ ਜਿਹੜਾ ਬਾਲਾ ਮਾਰਿਆ ਲੱਕੜ ਦਾ, ਜਿਹਦੇ ਨਾਲ ਉਹਦੀ ਮੌਤ ਹੋ ਗਈ। ਅਤੇ ਜਿਹੜੀ ਵਜ੍ਹਾ ਨਾਲ ਸੀ, ਇਹਨੇ ਆਪਣੇ ਮਕਾਨ ਹੈ ਜਿਹੜਾ ਉਹ ਆਪਣੇ ਨਾਂ ਕਰਾਉਣਾ ਚਾਹੁੰਦਾ ਸੀ ਆਪਣੇ ਬਾਪ ਤੋਂ, ਥੋੜ੍ਹੀ ਮੋਟੀ ਲੜਾਈ ਰਹਿੰਦੀ ਸੀ, ਇਸ ਕਰਕੇ ਇਹਨਾਂ ਨੇ ਰਾਤ ਹੈ ਜਿਹੜਾ ਸਿਰ 'ਚ ਬਾਲਾ ਮਾਰ ਕੇ ਆਪਣੇ ਬਾਪ ਨੂੰ ਕਤਲ ਕਰ ਦਿੱਤਾ। ਉਹਨੇ ਸ਼ਰਾਬ ਵਗੈਰਾ ਪੀਤੀ ਹੋਈ ਸੀ ਜਿਹੜਾ ਅਸੀਂ ਇਹ FIR 302 IPC ਦੇ ਤਹਿਤ ਪਰਚਾ ਦਰਜ ਕਰਤਾ। ਮੁਜਰਮ ਦੀ ਗ੍ਰਿਫਤਾਰੀ ਨਹੀਂ ਹਲੇ ਹੋਈ ਹੈਗੀ, ਉਹ ਦੌੜਿਆ ਹੋਇਆ, ਅਸੀਂ ਜਲਦੀ ਫੜ ਲਾਂਗੇ। ਨਾਭਾ ਤੋਂ ਭੁਪਿੰਦਰ ਸਿੰਘ ਦੀ ਰਿਪੋਰਟ।